ਘੰਟੇ ਮੋਲ 'ਚ ਵਾਪਰੇ ਹਾਦਸੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ ਟੋਏ ਟ੍ਰੇਨ ਦੇ ਵਿੱਚੋਂ ਜੋ ਬੱਚਾ ਡਿੱਗਿਆ ਸੀ ਉਸਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਟੋਏ ਟ੍ਰੇਨ ਚੱਲਦੀ ਨਜ਼ਰ ਆ ਰਹੀ ਹੈ ਅਤੇ ਠੀਕ ਇਸਦੇ ਆਖਰੀ ਡੱਬੇ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਇੱਕ ਬੱਚਾ ਬਾਹਰ ਨੂੰ ਲਟਕਿਆ ਹੋਇਆ। ਤਾਂ ਜਿਵੇਂ ਇਹ ਬਾਹਰ ਲਟਕਦਾ ਹੈ ਟੋਏ ਟ੍ਰੇਨ ਮੁੜਦੀ ਹੈ, ਅਚਾਨਕ ਹੀ ਪਿਛਲਾ ਡੱਬਾ ਆਪਣਾ ਸੰਤੁਲਨ ਖੋ ਦਿੰਦਾ ਹੈ ਅਤੇ ਇੱਕ ਪਾਸੇ ਨੂੰ ਇਹ ਪਲਟੀ ਹੋ ਜਾਂਦਾ ਹੈ, ਜਿਸ ਦੇ ਵਿੱਚ ਬੱਚਾ ਜੋ ਹੈ ਬਾਹਰ ਡਿੱਗਦਾ ਹੈ ਅਤੇ ਉਸਦੇ ਉੱਪਰ ਹੀ ਇਹ ਡੱਬਾ ਪਲਟਿਆ, ਜਿਸਦੇ ਕਾਰਨ ਉਸਦੇ ਸਿਰ 'ਚ ਸੱਟ ਲੱਗਦੀ ਹੈ। ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਜਿੱਥੇ ਜਾ ਕੇ ਇਹ 10 ਸਾਲ ਦਾ ਮਾਸੂਮ ਬੱਚਾ ਦਮ ਤੋੜ ਦਿੰਦਾ ਹੈ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਐਲੈਂਟੇ ਮੋਲ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਸੀ। ਟੋਏ ਟ੍ਰੇਨ ਦੇ ਵਿੱਚੋਂ ਡਿੱਗਣ ਦੇ ਕਾਰਨ ਇੱਕ ਬੱਚੇ ਦੀ ਮੌਤ ਹੋ ਗਈ ਹੈ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਐਕਸਕਲੂਸਿਵ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਤੁਹਾਨੂੰ ਨਿਊਜ਼ 18 ਦੇ ਉੱਤੇ ਦਿਖਾ ਰਹੇ ਹਾਂ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ ਸੀ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਸੀਸੀਟੀਵੀ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਟੋਏ ਟ੍ਰੇਨ ਚੱਲਦੀ ਨਜ਼ਰ ਆ ਰਹੀ ਹੈ। ਹਾਲਾਂਕਿ ਜਦੋਂ ਇਹ ਟੋਏ ਟ੍ਰੇਨ ਮੁੜਦੀ ਹੈ ਤਾਂ ਪਿਛਲੇ ਡੱਬੇ ਦੇ ਵਿੱਚੋਂ ਕਿਹਾ ਜਾ ਰਿਹਾ ਕਿ ਬੱਚਾ ਅੱਧਾ ਬਾਹਰ ਲਟਕਿਆ ਹੋਇਆ ਸੀ, ਕਹਿ ਸਕਦੇ ਹਾਂ ਕਿ ਜੋ ਇੰਜੋਏ ਕਰ ਰਿਹਾ ਸੀ, ਪਰ ਅਚਾਨਕ ਹੀ ਪਿਛਲਾ ਡੱਬਾ ਜੋ ਹੈ ਉਹ ਸੰਤੁਲਨ ਖੋ ਪੈਂਦਾ ਅਤੇ ਇੱਕ ਪਾਸੇ ਨੂੰ ਇਹ ਪਲਟ ਜਾਂਦਾ ਹੈ, ਜਿਸ ਦੇ ਵਿੱਚ ਬੱਚਾ ਬਾਹਰ ਡਿੱਗਦਾ ਹੈ ਤਾਂ ਉਸਦੇ ਸਿਰ ਦੇ ਉੱਤੇ ਸੱਟ ਲੱਗਦੀ ਹੈ। ਸੱਟ ਲੱਗਣ ਦੇ ਕਾਰਨ ਉਸਦੇ ਸਿਰ 'ਚੋਂ ਖੂਨ ਨਿਕਲਦਾ ਹੈ। ਇਲਾਜ ਦੇ ਲਈ ਜਦੋਂ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤਾਂ ਉੱਥੇ ਜਾ ਕੇ ਉਸਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੀ ਜਾਂਚ ਹੁਣ ਪੁਲਿਸ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਟੋਏ ਟ੍ਰੇਨ ਦਾ ਜੋ ਡਰਾਈਵਰ ਹੈ ਉਸਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਅਤੇ ਟੋਏ ਟ੍ਰੇਨ ਨੂੰ ਵੀ ਹੁਣ ਥਾਣੇ ਦੇ ਵਿੱਚ ਲਿਆਂਦਾ ਗਿਆ। ਤਾਂ ਦੱਸ ਦਈਏ ਕਿ ਐਲੈਂਟੇ ਮੋਲ ਦੀ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਕਿ ਟੋਏ ਟ੍ਰੇਨ ਦੇ ਵਿੱਚੋਂ ਇੱਕ ਡਿੱਗਣ ਦੇ ਕਾਰਨ ਬੱਚੇ ਦੀ ਮੌਤ ਹੋ ਗਈ ਹੈ। 10 ਸਾਲ ਇਸ ਬੱਚੇ ਦੀ ਉਮਰ ਦੱਸੀ ਜਾ ਰਹੀ ਹੈ, ਜੋ ਕਿ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਘੁੰਮਣ ਆਇਆ ਹੋਇਆ ਸੀ। ਤਾਂ ਦੱਸ ਦਈਏ ਕਿ ਛੁੱਟੀਆਂ ਦੇ ਦਿਨ ਚੱਲ ਰਹੇ ਨੇ, ਅਕਸਰ ਹੀ ਬੱਚੇ ਘੁੰਮਣ ਇੱਕ ਥਾਂ ਤੋਂ ਦੂਜੀ ਥਾਂ 'ਤੇ ਆਪਣੇ ਪਰਿਵਾਰ ਦੇ ਨਾਲ ਜਾਂਦੇ ਨੇ ਅਤੇ ਇਹ ਵੀ ਪਰਿਵਾਰ ਜੋ ਹੈ ਘੁੰਮਣ ਦੇ ਲਈ ਚੰਡੀਗੜ੍ਹ ਦੇ ਐਲੈਂਟੇ ਮੋਲ ਦੇ ਵਿੱਚ ਆਇਆ ਹੋਇਆ ਸੀ। ਅਤੇ ਜਿਵੇਂ ਹੀ ਬੱਚਾ ਟੋਏ ਟ੍ਰੇਨ ਦੇ ਵਿੱਚ ਬੈਠ ਕੇ ਝੂਟੇ ਲੈ ਰਿਹਾ ਸੀ ਤਾਂ ਅਚਾਨਕ ਹੀ ਜਦੋਂ ਟੋਏ ਟ੍ਰੇਨ ਮੁੜਦੀ ਹੈ ਤਾਂ ਬੱਚਾ ਕੁਛ ਕੁ ਬਾਹਰ ਨੂੰ ਨਿਕਲਿਆ ਹੁੰਦਾ, ਹੱਥ ਇਸਦੇ ਦੇਖੇ ਜਾ ਸਕਦੇ ਨੇ ਬਾਹਰ ਹੈ, ਪਰ ਜਿਵੇਂ ਹੀ ਟੋਏ ਟ੍ਰੇਨ ਮੁੜਦੀ ਹੈ ਤਾਂ ਪਿਛਲਾ ਡੱਬਾ ਜੋ ਹੈ ਉਹ ਪਲਟ ਜਾਂਦਾ, ਜਿਸ ਦੇ ਵਿੱਚ ਇਹ ਬੱਚਾ ਬਾਹਰ ਗਿਰਦਾ ਤਾਂ ਇਸਦੇ ਸਿਰ ਦੇ ਵਿੱਚ ਸੱਟ ਲੱਗ ਜਾਂਦੀ ਹੈ। ਤਾਂ ਐਲੈਂਟੇ ਮੋਲ ਦੀ ਐਕਸਕਲੂਸਿਵ ਸੀਸੀਟੀਵੀ ਫੁਟੇਜ ਜੋ ਹਾਦਸਾ ਵਾਪਰਿਆ ਉਸਦੀ ਨਿਊਜ਼ 18 ਤੇ ਤੁਸੀਂ ਦੇਖ ਸਕਦੇ ਹੋ। ਐਲੈਂਟੇ ਮੋਲ 'ਚ ਵਾਪਰੇ ਹਾਦਸੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ ਟੋਏ ਟ੍ਰੇਨ ਦੇ ਵਿੱਚੋਂ ਜੋ ਬੱਚਾ ਡਿੱਗਿਆ ਸੀ ਉਸਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਟੋਏ ਟ੍ਰੇਨ ਚੱਲਦੀ ਨਜ਼ਰ ਆ ਰਹੀ ਹੈ ਅਤੇ ਠੀਕ ਇਸਦੇ ਆਖਰੀ ਡੱਬੇ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਇੱਕ ਬੱਚਾ ਬਾਹਰ ਨੂੰ ਲਟਕਿਆ ਹੋਇਆ। ਤਾਂ ਜਿਵੇਂ ਇਹ ਬਾਹਰ ਲਟਕਦਾ ਹੈ ਟੋਏ ਟ੍ਰੇਨ ਮੁੜਦੀ ਹੈ, ਅਚਾਨਕ ਹੀ ਪਿਛਲਾ ਡੱਬਾ ਆਪਣਾ ਸੰਤੁਲਨ ਖੋ ਦਿੰਦਾ ਹੈ ਅਤੇ ਇੱਕ ਪਾਸੇ ਨੂੰ ਇਹ ਪਲਟੀ ਹੋ ਜਾਂਦਾ ਹੈ, ਜਿਸ ਦੇ ਵਿੱਚ ਬੱਚਾ ਜੋ ਹੈ ਬਾਹਰ ਡਿੱਗਦਾ ਹੈ ਅਤੇ ਉਸਦੇ ਉੱਪਰ ਹੀ ਇਹ ਡੱਬਾ ਪਲਟਿਆ, ਜਿਸਦੇ ਕਾਰਨ ਉਸਦੇ ਸਿਰ 'ਚ ਸੱਟ ਲੱਗਦੀ ਹੈ। ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਜਿੱਥੇ ਜਾ ਕੇ ਇਹ 10 ਸਾਲ ਦਾ ਮਾਸੂਮ ਬੱਚਾ ਦਮ ਤੋੜ ਦਿੰਦਾ ਹੈ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਐਲੈਂਟੇ ਮੋਲ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਸੀ। ਟੋਏ ਟ੍ਰੇਨ ਦੇ ਵਿੱਚੋਂ ਡਿੱਗਣ ਦੇ ਕਾਰਨ ਇੱਕ ਬੱਚੇ ਦੀ ਮੌਤ ਹੋ ਗਈ ਹੈ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਐਕਸਕਲੂਸਿਵ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਤੁਹਾਨੂੰ ਨਿਊਜ਼ 18 ਦੇ ਉੱਤੇ ਦਿਖਾ ਰਹੇ ਹਾਂ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ ਸੀ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਸੀਸੀਟੀਵੀ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਟੋਏ ਟ੍ਰੇਨ ਚੱਲਦੀ ਨਜ਼ਰ ਆ ਰਹੀ ਹੈ। ਹਾਲਾਂਕਿ ਜਦੋਂ ਇਹ ਟੋਏ ਟ੍ਰੇਨ ਮੁੜਦੀ ਹੈ ਤਾਂ ਪਿਛਲੇ ਡੱਬੇ ਦੇ ਵਿੱਚੋਂ ਕਿਹਾ ਜਾ ਰਿਹਾ ਕਿ ਬੱਚਾ ਅੱਧਾ ਬਾਹਰ ਲਟਕਿਆ ਹੋਇਆ ਸੀ, ਕਹਿ ਸਕਦੇ ਹਾਂ
ਕਿ ਜੋ ਇੰਜੋਏ ਕਰ ਰਿਹਾ ਸੀ, ਪਰ ਅਚਾਨਕ ਹੀ ਪਿਛਲਾ ਡੱਬਾ ਜੋ ਹੈ ਉਹ ਸੰਤੁਲਨ ਖੋ ਬੈਂਦਾ ਅਤੇ ਇੱਕ ਪਾਸੇ ਨੂੰ ਇਹ ਪਲਟ ਜਾਂਦਾ ਹੈ, ਜਿਸ ਦੇ ਵਿੱਚ ਬੱਚਾ ਬਾਹਰ ਡਿੱਗਦਾ ਹੈ ਤਾਂ ਉਸਦੇ ਸਿਰ ਦੇ ਉੱਤੇ ਸੱਟ ਲੱਗਦੀ ਹੈ। ਸੱਟ ਲੱਗਣ ਦੇ ਕਾਰਨ ਉਸਦੇ ਸਿਰ 'ਚੋਂ ਖੂਨ ਨਿਕਲਦਾ ਹੈ। ਇਲਾਜ ਦੇ ਲਈ ਜਦੋਂ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤਾਂ ਉੱਥੇ ਜਾ ਕੇ ਉਸਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੀ ਜਾਂਚ ਹੁਣ ਪੁਲਿਸ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਟੋਏ ਟ੍ਰੇਨ ਦਾ ਜੋ ਡਰਾਈਵਰ ਹੈ ਉਸਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਅਤੇ ਟੋਏ ਟ੍ਰੇਨ ਨੂੰ ਵੀ ਹੁਣ ਥਾਣੇ ਦੇ ਵਿੱਚ ਲਿਆਂਦਾ ਗਿਆ। ਤਾਂ ਦੱਸ ਦਈਏ ਕਿ ਐਲੈਂਟੇ ਮੋਲ ਦੀ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਕਿ ਟੋਏ ਟ੍ਰੇਨ ਦੇ ਵਿੱਚੋਂ ਇੱਕ ਡਿੱਗਣ ਦੇ ਕਾਰਨ ਬੱਚੇ ਦੀ ਮੌਤ ਹੋ ਗਈ ਹੈ। 10 ਸਾਲ ਇਸ ਬੱਚੇ ਦੀ ਉਮਰ ਦੱਸੀ ਜਾ ਰਹੀ ਹੈ, ਜੋ ਕਿ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਘੁੰਮਣ ਆਇਆ ਹੋਇਆ ਸੀ। ਤਾਂ ਦੱਸ ਦਈਏ ਕਿ ਛੁੱਟੀਆਂ ਦੇ ਦਿਨ ਚੱਲ ਰਹੇ ਨੇ, ਅਕਸਰ ਹੀ ਬੱਚੇ ਘੁੰਮਣ ਇੱਕ ਥਾਂ ਤੋਂ ਦੂਜੀ ਥਾਂ 'ਤੇ ਆਪਣੇ ਪਰਿਵਾਰ ਦੇ ਨਾਲ ਜਾਂਦੇ ਨੇ ਅਤੇ ਇਹ ਵੀ ਪਰਿਵਾਰ ਜੋ ਹੈ ਘੁੰਮਣ ਦੇ ਲਈ ਚੰਡੀਗੜ੍ਹ ਦੇ ਐਲੈਂਟੇ ਮੋਲ ਦੇ ਵਿੱਚ ਆਇਆ ਹੋਇਆ ਸੀ। ਅਤੇ ਜਿਵੇਂ ਹੀ ਬੱਚਾ ਟੋਏ ਟ੍ਰੇਨ ਦੇ ਵਿੱਚ ਬੈਠ ਕੇ ਝੂਟੇ ਲੈ ਰਿਹਾ ਸੀ ਤਾਂ ਅਚਾਨਕ ਹੀ ਜਦੋਂ ਟੋਏ ਟ੍ਰੇਨ ਮੁੜਦੀ ਹੈ ਤਾਂ ਬੱਚਾ ਕੁਛ ਕੁ ਬਾਹਰ ਨੂੰ ਨਿਕਲਿਆ ਹੁੰਦਾ, ਹੱਥ ਇਸਦੇ ਦੇਖੇ ਜਾ ਸਕਦੇ ਨੇ ਬਾਹਰ ਹੈ, ਪਰ ਜਿਵੇਂ ਹੀ ਟੋਏ ਟ੍ਰੇਨ ਮੁੜਦੀ ਹੈ ਤਾਂ ਪਿਛਲਾ ਡੱਬਾ ਜੋ ਹੈ ਉਹ ਪਲਟ ਜਾਂਦਾ, ਜਿਸ ਦੇ ਵਿੱਚ ਇਹ ਬੱਚਾ ਬਾਹਰ ਗਿਰਦਾ ਤਾਂ ਇਸਦੇ ਸਿਰ ਦੇ ਵਿੱਚ ਸੱਟ ਲੱਗ ਜਾਂਦੀ ਹੈ। ਤਾਂ ਐਲੈਂਟੇ ਮੋਲ ਦੀ ਐਕਸਕਲੂਸਿਵ CCTV ਫੁਟੇਜ ਜੋ ਹਾਦਸਾ ਵਾਪਰਿਆ ਉਸਦੀ ਨਿਊਜ਼ 18 'ਤੇ ਤੁਸੀਂ ਦੇਖ ਸਕਦੇ ਹੋ।